ਸੋ ਹਾਂਜੀ ਤੇ ਗਾਇਸ ਵੈਲਕਮ ਬੈਕ ਟੂ ਅਵਰ ਚੈਨਲ। ਇੱਕ ਵਾਰੀ ਫੇਰ ਤੋਂ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ YouTube ਚੈਨਲ ਤੇ। ਅੱਜ ਬਹੁਤ ਹੀ ਦਿਨਾਂ ਬਾਅਦ ਮਤਲਬ ਬਹੁਤ ਹੀ ਕੀ ਥੋੜੇ ਜਿਹਾ ਜ਼ਿਆਦਾ ਥੋੜੇ ਜਿਹਾ ਘੱਟ ਦਿਨਾਂ ਬਾਅਦ ਅਸੀਂ ਅੱਜ ਰਿਐਕਸ਼ਨ ਵੀਡੀਓ ਕਰ ਰਹੇ ਹਾਂ। ਸੌਰੀ ਰਿਐਕਸ਼ਨ ਵੀਡੀਓ ਲੇਟ ਕਰ ਰਹੇ ਹਾਂ ਜੀ, ਜਿਆ ਨਹੀਂ ਕਰ ਰਹੇ ਯਾਰ, ਪਰ ਮੈਂ ਕਿਹਾ ਚਲੋ ਅੱਜ ਕਰ ਲਈ। ਅੱਜ ਸਾਡੇ ਵੱਡੇ ਭਰਾ ਦਾ ਟੀਜ਼ਰ ਰਿਲੀਜ਼ ਹੋਇਆ ਹੈ। ਗਾਣੇ ਦਾ ਨਾਮ ਹੈਗਾ ਸੈਟੀਸਫਾਈ ਬਾਇ ਸਿੱਧੂ ਮੂਸੇਵਾਲਾ ਸ਼ੂਟਰ ਖਲੋਂ ਨਿਊ ਪੰਜਾਬੀ ਸੌਂਗ 2021। ਓਕੇ ਤੇ ਹੁਣੇ 6 ਵਜੇ ਹੀ ਗਾਣਾ ਰਿਲੀਜ਼ ਹੋਇਆ ਹੈ ਗਾਇਸ, ਗਾਣੇ ਦਾ ਟੀਜ਼ਰ ਰਿਲੀਜ਼ ਹੋਇਆ ਹੈ ਤੇ ਆਓ ਇਕੱਠੇ ਵੇਖਦੇ ਹਾਂ ਕੀ ਹੈਗਾ ਗਾਣੇ 'ਚ, ਕੀ ਹੋਣ ਵਾਲਾ ਹੈ ਗਾਣੇ 'ਚ, ਟੀਜ਼ਰ ਤੋਂ ਆਈਡੀਆ ਲੈਂਦੇ ਹਾਂ ਇਕੱਠੇ। ਸੋ ਆ ਜਾਓ ਫਿਰ ਬਹੁਤ ਸਾਰੇ ਬੰਦਿਆਂ ਨੂੰ ਵਹਿਮ ਹੁੰਦਾ ਕਿ ਕਲਾਕਾਰ ਜਿਹੜੇ ਨੇ ਇਹ ਇੱਦਾਂ ਹੀ ਆ ਜਾਂਦੇ ਨੇ ਚੋਰ ਮੋਰੀ ਥਣੀ। ਤਾਂ ਸਿਖਾਉਣ ਵਾਲੇ ਨੂੰ ਪਤਾ ਜਾਂ ਆਰਟਿਸਟ ਨੂੰ ਪਤਾ ਵੀ ਕਿੰਨੀ ਮਿਹਨਤ ਕਰਕੇ ਉਹ ਅੱਗੇ ਆਉਂਦੇ ਨੇ, ਉਹਦੇ ਮਾਂ ਬਾਪ ਦੀ ਪਤਾ ਨਹੀਂ ਕਿੰਨੀਆਂ ਦੁਆਵਾਂ ਉਹਦੇ ਨਾਲ ਨੇ, ਹੈ ਨਾ ਜੀ। ਸ਼ੁਭਦੀਪ ਬੜਾ ਮਿਹਨਤੀ ਆਦਮੀ ਸੀ, ਮਿਹਨਤੀ ਵੀ ਸੰਗਾਊ ਵੀ ਬੜਾ। ਹਾਂ ਸਿੱਧੂ ਮੂਸੇਵਾਲਾ ਕਿ ਕਈਆਂ ਨੂੰ ਵਹਿਮ ਹੁੰਦਾ ਹੈ ਕਿ ਐਵੇਂ ਅੱਗੇ ਆ ਜਾਂਦੇ ਨੇ ਗਲਤੀ ਨਾਲ, ਜਿੱਦਾਂ ਕਈ ਬੰਦੇ ਗੱਲਾਂ ਕਰਦੇ ਨੇ ਅਰੇ ਉਹ ਤੇ ਉਹਦਾ ਗਾਣਾ ਫਸ ਗਿਆ ਤਾਂ ਉਹ ਚੱਲ ਗਿਆ, ਉਹ ਤੇ ਹੁਣ ਚੱਲ ਪਿਆ ਤੇ ਚੱਲ ਪਿਆ, ਪਰ ਐਸਾ ਨਹੀਂ ਹੁੰਦਾ। ਉਹ ਲਾਈਨਾਂ ਜਿਹੜਾ ਬੰਦਾ ਬੋਲ ਰਿਹਾ ਸਿੱਧੂ ਮੂਸੇਵਾਲੇ ਬਾਈ ਤੇ ਬੋਲ ਰਿਹਾ, ਠੀਕ ਬੋਲ ਰਿਹਾ ਕਿ ਇਹ ਖਾਲੀ ਆਰਟਿਸਟ ਹੀ ਸਮਝ ਸਕਦਾ ਹੈ, ਜਿਹੜਾ ਸਿੰਗਰ ਹੈ ਜਿਹੜਾ ਬੰਦਾ ਆਪਣੇ ਕਰੀਅਰ ਨੂੰ ਲੈ ਕੇ ਸਟਰਗਲ ਕਰ ਰਿਹਾ, ਖਾਲੀ ਉਹ ਹੀ ਸਮਝ ਸਕਦਾ ਕਿ ਯਾਰ ਉਹਨੇ ਕਿੰਨਾ ਸਟਰਗਲ ਕੀਤਾ ਇੱਥੇ ਤੱਕ ਆਉਣ ਲਈ, ਕੀ ਉਹਨੇ ਕੀਤਾ ਯਾਰ, ਉਹ ਖਾਲੀ ਉਹੀ ਬੰਦਾ ਜਾਣ ਸਕਦਾ। ਲੋਕਾਂ ਨੂੰ ਤਾਂ ਲੱਗਦਾ ਕਿ ਨਹੀਂ ਹੋ ਸਕਦਾ, ਇਹਦੇ ਕੋਲ ਤਾਂ ਜ਼ਮੀਨ ਹੈਗੀ ਹੈ, ਪੈਸਾ ਹੈਗਾ, ਬਸ ਗਏ ਇੱਕ ਗਾਣਾ ਘਟਾਇਆ ਤੇ ਫੇਮਸ ਹੋ ਗਏ। ਐਸਾ ਨਹੀਂ ਹੁੰਦਾ ਗਾਈਸ, ਹਰ ਇੱਕ ਬੰਦੇ ਨੇ ਸਟਰਗਲ ਕੀਤਾ ਹੁੰਦਾ ਆਪਣੀ ਲਾਈਫ 'ਚ, ਬਿਨਾਂ ਸਟਰਗਲ ਦੇ ਇੱਥੇ ਅੱਜ ਕੱਲ੍ਹ ਕੁਛ ਵੀ ਨਹੀਂ ਲੱਭਦਾ, ਕੁਛ ਵੀ ਨਹੀਂ ਮਿਲਦਾ, ਬਿਨਾਂ ਮਿਹਨਤ ਕੀਤੇ ਕੁਛ ਵੀ ਨਹੀਂ ਮਿਲਦਾ। ਸਹੀ ਹੀ ਬੋਲਿਆ, ਖਾਲੀ ਆਰਟਿਸਟ ਹੀ ਜਾਣਦਾ, ਉਹਦੇ ਮਾਂ ਪਿਓ ਦੀ ਕਿੰਨੀਆਂ ਦੁਆਵਾਂ ਨੇ ਉਹਦੇ ਨਾਲ, ਹਰ ਇੱਕ ਮਾਂ ਪਿਓ ਚਾਹੁੰਦਾ ਕਿ ਸਾਡਾ ਬੱਚਾ ਵਧੀਆ ਤੋਂ ਵਧੀਆ ਸਟੈਂਡ ਕਰੇ ਯਾਰ, ਵਧੀਆ ਤੋਂ ਵਧੀਆ, ਹਰ ਇੱਕ ਦਾ ਮਾਂ ਪਿਓ ਚਾਹੁੰਦਾ ਉਹਦੇ ਬੱਚੇ ਨੂੰ ਤਰੱਕੀਆਂ ਮਿਲਣ। ਆਓ ਅੱਗੇ ਵੇਖਦੇ ਹਾਂ, ਤੇ ਸ਼ੁਭਦੀਪ ਸਿੰਘ ਨਾਮ ਪੂਰਾ ਲਿਆ ਗਿਆ ਇਹਦੇ 'ਚ ਸਿੱਧੂ ਬਾਈ ਦਾ, ਜੋ ਕਿ ਮੈਨੂੰ ਲੱਗ ਰਿਹਾ ਹੈ ਕਿ ਸ਼ਾਇਦ ਉਹਦੀ ਲਾਈਫ ਸਟਾਈਲ 'ਤੇ ਗਾਣਾ ਹੋ ਸਕਦਾ, ਉਹਦੇ 'ਤੇ ਬਾਇਓਗ੍ਰਾਫੀ 'ਤੇ ਜਿੱਦਾਂ ਹੁੰਦਾ ਗਾਣਾ ਉਸ ਟਾਈਪ 'ਤੇ, ਉਹਦੇ ਉੱਤੇ ਗਾਣਾ ਹੋਏ, ਉਹਦੀ ਜੀਵਨੀ 'ਤੇ ਜਿੱਦਾਂ ਕਹਿ ਸਕਦੇ ਹਾਂ ਉਸ ਟਾਈਪ ਦਾ ਗਾਣਾ ਹੋਏ। ਅੱਗੇ ਵੇਖੀ ਅੱਗੇ ਕੀ ਹੈ, ਹੋਲੀ ਦਾ ਸੀਨ ਆ ਗਿਆ। ਸਿੱਧੂ ਮੂਸੇਵਾਲੇ ਨੇ ਨਹੀਂ ਗਾਈ, ਜਿਹੜਾ ਸ਼ੂਟਰ ਖਲੋਂ ਵੱਲੋਂ ਗਾਈ ਗਈ ਹੈ ਸੈਟਿਸਫਾਈ ਨੇ। ਹੋ ਸਕਦਾ ਗਾਣਾ ਇਸ ਟਾਈਪ ਦਾ ਹੋਏ ਕਿ ਸਿੱਧੂ ਮੂਸੇਵਾਲੇ ਦੀ ਲਾਈਫ ਸਟਾਈਲ 'ਤੇ ਹੋਏ, ਤੇ ਲਾਸਟ 'ਚ ਗਾਣੇ ਦਾ ਮਤਲਬ ਹੋਏ ਕਿ ਸਿੱਧੂ ਮੂਸੇਵਾਲਾ ਫਾਈਨਲੀ ਆਪਣੀ ਲਾਈਫ 'ਚ ਇੰਨੇ ਸਟਰਗਲ ਤੋਂ ਬਾਅਦ ਆਪਣੀ ਲਾਈਫ ਤੋਂ ਸੈਟਿਸਫਾਈ ਹੈ। ਕੁਛ ਇਸ ਟਾਈਪ ਦਾ ਵੀ ਆਪਣਾ ਕੋਨਸੈਪਟ ਹੋ ਸਕਦਾ ਹੈ ਜਿੱਥੇ ਤੱਕ ਮੈਨੂੰ ਲੱਗ ਰਿਹਾ। ਬਾਕੀ ਦੀਵਾਲੀ ਆਈ ਹੈ, ਹੋਲੀ ਆਈ ਹੈ, ਦੋਨੋਂ ਸੀਨਸ ਆਏ ਨੇ, ਸੀਨਸ ਤੋਂ ਪਤਾ ਨਹੀਂ ਕੀ ਦਿਖਾਉਣਗੇ ਯਾਰ, ਇਹ ਤਾਂ ਹੁਣ ਪਤਾ ਲੱਗੇਗਾ ਸਾਨੂੰ 18 ਨਵੰਬਰ ਨੂੰ ਹੀ, 18 ਤਰੀਕ ਨੂੰ ਪਤਾ ਲੱਗੇਗਾ ਕੀ ਹੈ ਬੇਸਿਕਲੀ ਗਾਣੇ 'ਚ। ਸਿੰਗਰ ਐਂਡ ਲਿਰਿਕਸ ਬਾਇ ਸਿੱਧੂ ਮੂਸੇਵਾਲਾ ਐਂਡ ਸ਼ੂਟਰ ਖਲੋਂ। ਅੱਛਾ, ਦੋਵਾਂ ਨੇ ਰਲ ਕੇ ਲਿਰਿਕਸ ਲਿਖੇ, ਹੋ ਸਕਦਾ ਮੂਸੇਵਾਲੇ ਬਾਈ ਨੇ ਲਿਖੇ ਹੋਣ, ਪਰ ਸਿੰਗਰ 'ਚ ਉਹਦਾ ਨਾਮ ਦਿੱਤਾ। ਮਿਊਜ਼ਿਕ ਬਾਏ ਟ੍ਰਿਪੀ, ਆ ਫਿਲਮ ਬਾਏ ਪਿੰਕ ਪਾਈਪ ਪਿਕਚਰਸ, ਡਿਜੀਟਲੀ ਪਾਵਰਡ ਬਾਏ ਵਨ ਡਿਜੀਟਲ ਐਂਟਰਟੇਨਮੈਂਟ, ਔਨਲਾਈਨ ਪ੍ਰਮੋਸ਼ਨਸ ਬਾਏ ਗੋਲਡ ਮੀਡੀਆ, ਲੇਬਲ 911 ਰਿਕਾਰਡਸ। ਸਾਰਿਆਂ ਨੂੰ ਪਤਾ ਹੀ ਹੈ 911 ਹੈ ਨਾ। ਗਾਈਜ਼ ਇੱਕ ਵਿੱਚ ਸੀਨ ਆਇਆ ਸੀ ਜਿਹਦੇ 'ਚ ਬਾਰਿਸ਼ ਹੋ ਰਹੀ ਸੀ ਤੇ ਬਹੁਤ ਸਾਰੇ ਬੰਦੇ ਜਿੱਦਾਂ ਕਿ ਉਰੇ ਆਪਣਾ ਇੱਕ ਜਿੱਦਾਂ ਤਰਪਾਲ ਜੀ ਹੁੰਦੀ ਹੈ ਜਾਣਦੇ, ਜਿਹੜੇ ਪੰਜਾਬੀ ਬੰਦੇ ਹੋਣਗੇ ਉਹ ਤਰਪਾਲ ਜਾਣਦੇ ਹੋਣੇ, ਤਰਪਾਲ ਥੱਲੇ ਹੈਗੇ ਸੀ ਕਿਤੇ ਭੇਜਣਾ ਜਾਣ। ਉਸ ਮੈਨੂੰ ਲੱਗਦਾ ਉਸ ਟਾਈਪ ਦਾ ਸੀਨ ਹੋਏਗਾ ਕਿ ਮਤਲਬ ਕਿੱਦਾਂ ਸਿੱਧੂ ਮੂਸੇਵਾਲਾ ਬਾਈ ਕਿੱਦਾਂ ਘਰਾਂ 'ਚ, ਉੱਧਰ ਪਿੰਡ 'ਚ ਹੀ ਰਹਿੰਦਾ ਉਹਨਾਂ ਦੀ ਜੀਵਨੀ, ਪਿੰਡ ਵਾਲੀ ਹੈ, ਉਹ ਕੋਈ ਸ਼ਹਿਰੀ ਬੰਦੇ ਨਹੀਂ ਨੇ ਕਿ ਜਿਹੜੇ ਪੱਕੇ ਮਕਾਨ ਹੋਣ। ਹੋ ਸਕਦਾ ਇਸ ਗਾਣੇ 'ਚ ਪਿੰਡ ਦੀ ਜੀਵਨੀ ਉਵੇਂ ਦਿਖਾਈ ਹੋਈ ਹੋਏ, ਕੁਛ ਕਹਿ ਨਹੀਂ ਸਕਦੇ ਯਾਰ, ਮੇਰੀ ਇਮੈਜੀਨੇਸ਼ਨ ਦੇ ਹਿਸਾਬ ਨਾਲ ਤਾਂ ਬਹੁਤ ਕੁਛ ਹੋ ਸਕਦਾ, ਬਹੁਤ ਕੁਛ ਨਹੀਂ ਵੀ ਹੋ ਸਕਦਾ। ਜੇ ਮੈਂ ਜ਼ਿਆਦਾ ਬੋਲਾਂਗਾ ਤਾਂ ਤੁਸੀਂ ਕਹੋਗੇ ਲੈ ਯਾਰ ਫਾਲਤੂ ਬੋਲ ਰਿਹਾ,
ਉਹ ਜੇ ਘੱਟ ਬੋਲਾਂਗੇ ਤੇ ਕਹੋਗੇ ਅਗਲਾ ਕੁਝ ਬੋਲਿਆ ਹੀ ਨਹੀਂ। ਤੇ ਗਾਈਜ਼ ਫਾਈਨਲੀ ਮੇਰੀ ਇਮੈਜੀਨੇਸ਼ਨ ਦੇ ਹਿਸਾਬ ਨਾਲ ਮੈਨੂੰ ਇੰਨਾ ਹੀ ਸਮਝ ਆ ਰਿਹਾ। ਬਾਕੀ ਆਪਾਂ 18 ਨਵੰਬਰ ਨੂੰ ਵੇਖਦੇ ਹਾਂ ਕੀ ਹੈਗਾ ਗਾਣੇ 'ਚ ਪੂਰਾ ਗਾਣਾ, ਆਪਾਂ 18 ਨਵੰਬਰ ਨੂੰ ਉਹਦੀ ਵੀ ਰਿਐਕਸ਼ਨ ਵੀਡੀਓ ਜ਼ਰੂਰ ਕਰਾਂਗੇ। ਜਿਨ੍ਹਾਂ ਨੇ ਚੈਨਲ ਨੂੰ ਨਹੀਂ ਕੀਤਾ ਸਬਸਕ੍ਰਾਈਬ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਬੈਲ ਵਾਲੇ ਆਈਕਨ ਨੂੰ ਆਲ ਕਰ ਦੇਣਾ ਤਾਂ ਕਿ ਸਾਡੀ ਆਉਣ ਵਾਲੀ ਹਰ ਇੱਕ ਇਨਫੋਰਮੇਸ਼ਨ ਤੁਹਾਡੇ ਤੱਕ ਪਹੁੰਚ ਜਾਏ। ਤੇ ਜੇ ਵੀਡੀਓ ਵਧੀਆ ਲੱਗੀ ਹੋਵੇ ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ ਤੇ ਸ਼ੇਅਰ। ਸੋ ਓਕੇ, ਥੈਂਕ ਯੂ।